ਕੋਈ ਮੇਰਾ ਵਿਰੋਧੀ ਵੀ ਹੈ ਨਾ, ਜੇ ਕੋਈ ਤਰੱਕੀ ਕਰਦਾ ਬਈ ਆਪਾਂ ਨੂੰ ਪਰਮਾਤਮਾ ਨੂੰ ਦੁਆ ਕਰਦਾ ਜੰਮ ਕੇ ਤਰੱਕੀ ਕਰੇ ਵੀਰੇ। ਪਰ ਯਾਰ ਸਾਰਾ ਨਾ ਕਰੋ ਮੇਰਾ ਵੀਰ ਕਿਸੇ ਤੋਂ, ਇਹ ਜੀ ਐਂ ਕਰਦਾ ਥਾਪੀ ਮਾਰਦਾ ਵੀ ਥੱਪੜ ਤਾਂ ਨਹੀਂ ਮਾਰਿਆ ਸਾਡੇ, ਥਾਪੀ ਹੋਈ ਮਾਰੀ ਆ ਸਾਰੀ ਈਰਖਾ ਕਾਹਦੀ ਆ। ਦੋ ਵਕਤਾਂ ਦੀ ਰੋਟੀ ਦਾਤਾ ਦਿੱਤੀ ਵਧੀਆ, ਪਤਾ ਨੀ ਕਿਉਂ ਮੇਰੇ ਸਾਲੇ ਵਾਦ ਪੈਂਦੇ ਨੇ। ਉਹ ਜਦੋਂ ਕੋਈ ਆਪਣਾ ਨੀ ਗੀਤ ਚੱਲਦਾ ਉਹ ਫਿਰ ਜੀਜੇ ਆਪਦੇ ਦਾ ਵਿੱਚ ਨਾਮ ਲੈਂਦੇ ਨੇ। ਵੇਲਾ ਨੀ ਜਵਾਬ ਦੇ ਮੈਂ ਹਰ ਗੱਲ ਦਾ, ਵੇਲਾ ਨੀ ਜਵਾਬ ਦੇ ਮੈਂ ਹਰ ਗੱਲ ਦਾ, ਮਿੰਟ ਦਾ ਨੀ ਟਾਈਮ ਗੱਲ ਸੱਚ ਕਹਿੰਦਾ ਆ। ਫਿਰੀ ਵਿੱਚ ਭਾਲਦੇ ਹੋ ਫੇਮਸ ਵਾਲੇ ਹੋ, ਜੱਟ ਬੇਇੱਜ਼ਤੀ ਕਰਨ ਦੇ ਵੀ ਪੈਸੇ ਲੈਂਦਾ। ਹੁਣ ਨਹੀਂ ਉਹ ਪੁੱਤਰ ਭਲਾਈ ਮਿਲਨੇ ਹੋਏ, ਜੱਟ ਬੇਇੱਜ਼ਤੀ ਕਰਨ ਦੇ ਵੀ ਪੈਸੇ ਲੈ। ਸਾਡੇ ਖਿਲਾਫ਼ ਸਾਜ਼ਿਸ਼ਾਂ ਕਰਨ ਨੂੰ ਇਕੱਠੇ ਹੋਏ ਫਿਰਦੇ, ਸਾਨੂੰ ਕੀ ਪਰਵਾਹ, ਸਾਡਾ ਰੱਬ ਹੈਗਾ, ਰੱਬ ਨਾਲ ਰੋਸੇ ਹੋਰ ਜਿਹੜਾ ਮਰਜ਼ੀ ਆ ਜਾਓ। ਮੈਂ ਸੁਣਿਆ ਵਿਆਹ ਦੇ ਉੱਤੇ ਇਕੱਠੇ ਹੋਏ ਸੀ, ਮੈਂ ਸੁਣਿਆ ਵਿਆਹ ਦੇ ਉੱਤੇ ਇਕੱਠੇ ਹੋਏ ਸੀ, ਉਹ ਵੇਟਰਾਂ ਨੇ ਰਲ ਕੇ ਸਲਾਹ ਕੀਤੀ ਆ, ਕਹਿੰਦੇ ਵਾਰੀ ਵਾਰੀ ਸਿੱਧੂ ਨੂੰ ਮੈਂ ਬੋਲਣਾ ਹੋਏ, ਉਹ ਹਿੱਟ ਜੀ ਵੀ ਉਹਨੇ ਲਾ ਪਾ ਕੀਤੀ ਆ। ਮਿਹਨਤਾਂ ਦਾ ਖੜਾ ਕੀਤਾ ਮਹਿਲ ਬੱਲਿਆ, ਮਿਹਨਤਾਂ ਦਾ ਖੜਾ ਕੀਤਾ ਮਹਿਲ ਬੱਲਿਆ, ਆ ਹਵਾ ਦੇ ਬੁੱਲਿਆਂ ਤੋਂ ਕਿੱਥੇ ਢਹਿੰਦਾ ਆ। ਹੁਣ ਨਹੀਂ ਪੁੱਤਰ ਭਲਾਈ ਮਿਲਨੇ ਹੋਏ, ਜੱਟ ਬੇਇੱਜ਼ਤੀ ਕਰਨ ਦੇ ਵੀ ਪੈਸੇ, ਹੁਣ ਨਹੀਂ ਹੋ ਪੁੱਤਰ ਭਲਾਈ ਮਿਲਨੇ ਹੋਏ, ਜੱਟ ਬੇਇੱਜ਼ਤੀ ਕਰਨ ਦੇ ਵੀ। ਆਨਲਾਈਨ ਬੋਲਦੇ ਨੇ ਕਿਸੇ ਦਾ, ਬਾਈ ਇੱਕ ਗੱਲ ਤੁਹਾਨੂੰ ਦੱਸਾਂ, ਕਿਸੇ ਦਾ ਕਿਸੇ ਨਾਲ ਕੋਈ ਵੈਰ ਨਹੀਂ, ਸਾਰੇ ਸਾਰੇ ਆਨਲਾਈਨ ਗੇਮਾਂ ਖੇਡਣ ਨੂੰ ਫਿਰਦੇ ਆ। ਵੀ ਉਹਨੂੰ ਗੱਲ ਕੱਢਾਂ ਦਾ 100 ਫੋਲੋਅਰ ਤਾਂ ਆਉਣਗੇ ਹੀ, ਉਹਨੂੰ ਕੱਢਾਂ 1000 ਕਟਾਊਗਾ ਹੀ। ਆਨਲਾਈਨ ਤਾਂ ਹੀ ਬੋਲਣ ਹਟ ਗਏ ਬਾਈ, ਤੇ ਇਸ ਤੋਂ ਬਾਅਦ ਬੋਲਣਾ ਵੀ ਨਹੀਂ, ਅੱਜ ਲਾਸਟ ਗੱਲ ਸੀ ਆ ਕਿਹੜਾ। ਉਹ ਆਨਲਾਈਨ ਥੋੜਾ ਜਿਹਾ ਸਿਆਣਾ ਹੋਇਆ ਹਾਂ, ਉਹ ਆਫਲਾਈਨ ਮਿਲੋ ਜਮਾ ਝੱਲਾ ਮਿਲੂੰਗਾ। ਚੇਲੇ ਅਸਤਾਰ ਤੁਸੀਂ ਇਕੱਠੇ ਹੋ ਜਾਓ ਸਾਰੇ, ਉਹ ਜੱਟ ਦੀ ਜਵਾਨ ਜਮਾ ਕੱਲਾ ਮਿਲੂ। ਕਹਿੰਦਾ ਮਿੱਠਿਆ ਗਰੁੱਪਾਂ ਵਿੱਚ ਭੇਟਾਂ ਹੁੰਦੀਆਂ, ਮਿੱਠਿਆ ਗਰੁੱਪਾਂ ਵਿੱਚ ਭੇਟਾਂ ਹੁੰਦੀਆਂ, ਸ਼ੇਰ ਨਹੀਂਓ ਅਣਖੀ ਦਾ ਕੱਲਾ ਰਹਿੰਦਾ ਆ। ਉਹ ਫਰੀ ਵਿੱਚ ਭਾਲਦੇ ਹੋ ਫੇਮਸ ਵਾਲੇ ਹੋਏ, ਜੱਟ ਬੇਇੱਜ਼ਤੀ ਕਰਨ ਦੇ ਵੀ ਸਾਲੇ ਐਡੇ ਐਡੇ ਗੁੰਦੇ ਆ, ਧੌਣ ਮਰੋੜ ਦਿਆਂਗੇ ਉਹਦੀ। ਉਹ 2.5 ਫੁੱਟੇ ਸਾਲੇ ਘੈਂਟ ਬਣਦੇ ਆ, 2.5 ਫੁੱਟੇ ਸਾਲੇ ਘੈਂਟ ਬਣਦੇ, ਕੰਮ ਜਿੰਨਾ ਦਾ ਆ ਬਸ ਛੋਣ ਤੱਕ ਹੋਏ। ਉਹ ਕਹਿੰਦੇ ਤੇਰੀ ਧੌਣੇ ਉੱਤੇ ਗੋਟਾ ਧਰਨਾ ਹੋਏ, ਤੁਹਾਡਾ ਹੱਥ ਪਹੁੰਚ ਜਾਊ ਮੇਰੀ ਧੌਣ ਤੱਕ। ਜ਼ੋਰ ਦੇ ਹਿਸਾਬ ਨਾਲ ਗੱਲ ਕਰੀ ਦੀ, ਨਾ ਮਾੜੀ ਚੰਗੀ ਗੱਲ ਇੱਥੇ ਕੋਈ ਸਹਿੰਦਾ ਆ। ਉਹ ਫਰੀ ਵਿੱਚ ਭਾਲਦੇ ਹੋ ਫੇਮਸ ਵਾਲੇ ਹੋਏ, ਜੱਟ ਬੇਇੱਜ਼ਤੀ ਕਰਨ ਦੇ। ਅੱਜ ਕੱਲ੍ਹ ਮੈਨੂੰ ਬੜੇ ਕਹਿੰਦੇ ਬਾਈ ਮੈਂ ਤਾਂ ਸੁਧਰਿਆ ਚੰਗਾ, ਮੈਂ ਤਾਂ ਸੁਧਰ ਗਿਆ, ਤੇ ਮੈਂ ਸੁਧਰਿਆ ਹੀ ਰਹਿਣਾ ਚਾਹੁੰਦਾ ਬਾਈ, ਮੈਨੂੰ ਕੋਈ ਨਾ ਛੱਡੋ, ਮੈਂ ਆਪਦਾ ਕੰਮ ਕਰਦਾ ਤੇ ਮੈਂ ਆਪਦਾ ਕੰਮ ਹੀ ਕਰਿਆ, ਤੇ ਆਪਣਾ ਕੰਮ ਹਿੱਟ ਵੀ ਆ, ਗਾਣੇ ਦੱਸਦੇ ਆ, ਫੇਮ ਪਿੱਛੇ ਕੰਮ ਨਾ ਕਰੋ। ਤੇ ਜਿਹੜੇ ਕਹਿੰਦੇ ਵੀ ਉਹ ਵਿਗੜ, ਉਹ ਸੁਧਰ ਗਿਆ ਤੇ ਅਸੀਂ ਵਿਗੜ ਗਏ, ਉਹਨਾਂ ਨੂੰ ਇੱਕੋ ਗੱਲ ਕਹਿੰਦਾ, ਕਹਿੰਦਾ ਵਿਗੜਿਆ ਦਾ ਪੀਰ ਵੱਜੇ ਮੂਸੇ ਵਾਲਾ ਹੋਏ, ਕਹਿੰਦਾ ਵਿਗੜਿਆ ਦਾ ਪੀਰ ਮੂਸੇ ਵਾਲਾ ਵੱਜਦਾ, ਟੇਕ ਲੈ ਤੂੰ ਮੱਥਾ ਜੇ ਹਜੇ ਟੇਕਿਆ ਨੀ ਹੋਏ। ਸਾਰੇ ਕੁੜਤਾ ਪੰਜਾਬ ਚ ਦਿਖਾਉਂਦੇ ਫਿਰਦੇ, ਥੱਲੇ ਲਿਬੜਿਆ ਪਜਾਮਾ ਤੁਸੀਂ ਵੇਖਿਆ। ਕਿਹੜਾ ਸ਼ਹਿਰ ਫਿਰਦੇ ਹੋ ਸਾਫ ਕਰਦੇ, ਤੁਹਾਡਾ ਸੱਜਣਾ ਸ਼ਰੀਕ ਮੂਸੇ ਪਿੰਡ ਰਹਿੰਦਾ ਆ। ਫਿਰ ਵਿੱਚ ਭਾਲਦੇ ਹੋ ਫੇਮਸ ਵਾਲੇ ਹੋਏ, ਜੱਟ ਬੇਇੱਜ਼ਤੀ ਕਰਨ ਦੇ ਵੀ, ਜੱਟ ਬੇਇੱਜ਼ਤੀ ਕਰਨ ਦੇ ਵੀ। ਆਹ ਜਿਹੜੀਆਂ ਰੀਸੋ ਰੀਸ ਐਂਟਰੀਆਂ ਹੋ ਰਹੀਆਂ ਨਾ ਗੱਡੀਆਂ ਇਕੱਠੀਆਂ ਕਰਕੇ, ਵੀਰੇ ਮੈਂ ਕਿਸੇ ਨੂੰ ਫੋਨ ਕਰਕੇ ਗੱਡੀ ਨੂੰ ਨਹੀਂ ਸੱਦਿਆ, ਆਪਣੇ ਭਰਾ ਜਿਹਨਾਂ ਨਾਲ ਹੋ ਸੀ ਤਾਂ ਆਏ ਸੀ। ਮੈਂ ਪਿੰਡ ਵਾਲਿਆਂ ਨੂੰ ਪੈਸੇ ਦੇ ਕੇ ਨਹੀਂ ਖੜੇ ਕੀਤੇ ਸੀ ਵੀ ਤੁਸੀਂ ਮੇਰੇ ਲਈ ਵੋਟ ਲੈ ਖੜੋ, ਜਿਹਨਾਂ ਦਾ ਪਿਆਰ ਹੈ ਜੇ ਮੈਨੂੰ ਪਿਆਰ ਕਰਦੇ ਉਹ ਤਾਂ ਖੜੇ ਸੀ। ਆਹ ਐਂਟਰੀਆਂ ਕਰ ਛੱਡੀਆਂ 2017 ਵਿੱਚ, ਹੋਏ 2017 ਚ ਕੰਮ ਕਰ ਛੱਡ ਤੇ ਆ,
ਕਹਿੰਦਾ ਐਂਟਰੀਆਂ ਕਰ ਛੱਡੀਆਂ ਸਤਾਰਾਂ ਵਿੱਚ ਹੋਏ ਸਾਰੇ ਸਾਲੇ ਗੋਡੀ ਹੱਥ ਲਾ ਕੇ ਗਏ ਨੇ ਕਹਿੰਦਾ ਆ ਜਿਹੜੇ ਨਾਲ ਲੈ ਕੇ ਹੋਏ ਤੂੰ ਹੁਣ ਘੁੰਮਦਾ ਪਹਿਲਾਂ ਮਿੱਤਰਾਂ ਨਾਲ ਫੋਟੋਆਂ ਖਿਚਾ ਕੇ ਗਏ ਨੇ ਗੱਡੀਆਂ ਨੂੰ ਦੇਖ ਲਈ ਗਰੁੱਪ ਬਦਲੇ ਆਓ ਗੱਡੀਆਂ ਨੂੰ ਦੇਖ ਲਈ ਗਰੁੱਪ ਬਦਲੇ ਸਿੱਧੂ ਖੜੇ ਜਿੰਨਾ ਨਾਲ ਉਹਨਾਂ ਨਾਲ ਬਹਿੰਦਾ ਆ ਭੁੱਖ ਲਿਓ ਸੌਖਾ ਰੱਬ ਲਾਓ ਹੀ ਮਿਲੂਗਾ ਯਟ ਬੇਇੱਜ਼ਤੀ ਕਰਨ ਦੇ ਵੀ ਲਾਸਟ ਗੱਲ ਵੀਰੇ ਲਾਸਟ ਗੱਲ ਸਾਰਿਆਂ ਨੂੰ ਬੇਨਤੀ ਕੋਈ ਗੱਲ ਕਰਦਾ ਸਾਰੇ ਸਾਰੇ ਇੰਡਸਟਰੀ ਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ ਉਹ ਦੂਰ ਰਹਿਣਾ ਚਾਹੁੰਦਾ ਆ ਸਟੰਟ ਬਾਜੀ ਤੋਂ ਦੂਰ ਰਹਿਣਾ ਚਾਹੁੰਦਾ ਆ ਸਟੰਟ ਬਾਜੀ ਤੋਂ ਕਰਨੇ ਨੀ ਚਾਹੁੰਦਾ ਖੜੇ ਮੁੱਦੇ ਭਖਦੇ ਉਹ ਤੇਰੇ ਜਿਹੇ ਟੈਂਪੂ ਲੱਖ ਜੋੜ ਲਾ ਲੈਣਾ ਉਹ ਤੇਰੇ ਛੋਟੇ ਜਿਹੇ ਟੈਂਪੂ ਲੱਖ ਜੋੜ ਲਾ ਲੈਣਾ ਉਹ ਕਦੇ ਨਾਚ ਗਿਆਰਾਂ ਨੂੰ ਨੀ ਖਿੱਚ ਸਕਦੇ ਹੱਥ ਜੋੜ ਮੰਗਦਾ ਆ ਭਲਾ ਸਭ ਦਾ ਪਰਮਾਤਮਾ ਅਗਲੇ ਸਾਰਿਆਂ ਨੂੰ ਤਰੱਕੀ ਦੇਵੇ ਹੱਥ ਜੋੜ ਮੰਗਦਾ ਆ ਭਲਾ ਸਭ ਦਾ ਪਰ ਪੱਟ ਲੈਂਦਾ ਜਦੋਂ ਜਿਹੜਾ ਨਾਲ ਖੈਂਦਾ ਆ ਭੁੱਲ ਜੋਏ ਹੁਣ ਰੱਬ ਲਾਈ ਮਿਲੂਗਾ ਜੱਟ ਬੇਇੱਜ਼ਤੀ ਕਰਨ ਦੇ ਵੀ ਆ ਜਿਹੜੇ ਸੁਧਰੇ ਵਿਗੜੇ ਵਾਲੀ ਗੱਲ ਕਰਦੇ ਨੇ ਇੱਕੋ ਹੀ ਗੱਲ ਕਹਿਣਾ ਜੇ ਕਲਮ ਬੋਲ ਪਈ ਨਾ ਮੇਰੀ ਆ ਹੇਟ ਵਾਲੇ ਗਾਣੇ ਤੇ ਜ਼ਬਾਨ ਛੱਡ ਜਾਊਂਗੇ ਸ਼ਰੀਫ ਹਾਂ ਤਾਂ ਮੈਨੂੰ ਸ਼ਰੀਫ ਹੀ ਰਹਿਣ ਦਿਓ ਜੇ ਮੈਂ ਸ਼ਰੀਫੀ ਛੱਡਦੀ ਤਾਂ ਤੁਸੀਂ ਜਹਾਨ ਛੱਡ ਜਾਓਗੇ ਆਪੋ ਆਪਣਾ ਕੰਮ ਕਰੋ ਪੰਗਿਆਂ ਚ ਉਂਗਲਾਂ ਚ ਕੋਈ ਫਾਇਦਾ ਨਹੀਂ ਮੁੜ ਕੇ ਕੋਈ ਨਹੀਂ ਕਿਸੇ ਨਾਲ ਖੜਦਾ ਜ਼ਿੰਦਗੀ ਇੱਕ ਮਿਲੀ ਆ ਸਵਾਦ ਲੈਣ ਨੂੰ ਹੁਣ ਤੁਹਾਨੂੰ ਮੈਂ ਕਹਿੰਦਾ ਸਵਾਦ ਲਾਓ